ने बनाया देखो साडा स्नोमैन कितना सोहना है। लो जी सारिਆਂ ਨੂੰ सत श्री अकाल। ਅੱਜ स्नो स्टॉर्म आया ਮੌਂਟਰੀਅਲ शहर ਵਿੱਚ देख लो। ਅਸੀਂ ਲੈਣ ਚੱਲੇ ਸੀਗੇ ਆਟਾ ਦੁਕਾਨ ਤੇ। ਅਸੀਂ ਆਟਾ ਲੱਭਣ ਆਏ ਸੀਗੇ ਪਰ ਸਾਨੂੰ ਮਿਲਿਆ ਨਹੀਂ। ਹੁਣ ਅਸੀਂ ਚੱਲੇ ਆ ਪ੍ਰਵੀਗੋ ਸਟੋਰ। ਕੀ ਕਹਿਣਾ ਚਾਹ ਰਿਹਾ? ਆਟਾ ਮਿਲ ਜੂਗਾ? ਹੋਰ ਉਮੀਦ ਤਾਂ ਪੂਰੀ ਆ। ਪੂਰੀ ਆ ਫੱਟੇ ਚੱਕ ਦਾਂਗੇ। ਆ ਜਾਓ। ਲੈਟਸ ਗੋ ਮੈਨ। ਵੀਗੋ ਦੇ ਸਟੋਰ ਤੇ ਆ ਦੇਖੋ ਜੀ ਇਹਨਾਂ ਨੇ ਗਲੂ ਹਾਊਸ ਬਣਾਇਆ ਹੈ ਬਹੁਤ ਸੋਹਣਾ। ਅਸੀਂ ਚੱਲੇ ਆ ਪ੍ਰਵੀਗੋ। ਇੱਦਾਂ ਫਿਰ ਪ੍ਰਵੀਗੋ ਦੇ ਅੰਦਰ ਜਾਣ ਤੋਂ ਪਹਿਲਾਂ ਸਾਨੂੰ ਮਾਸਕ ਪਾਉਣਾ ਜ਼ਰੂਰੀ ਹੈ। ਅੱਜ ਰੈਡੀ ਹੋ ਗਏ ਅੰਦਰ ਜਾਣ ਲਈ। ਪਾਓ ਤੁਸੀਂ ਵੀ। ਅਸੀਂ ਗਲੂਟਨ ਫ੍ਰੀ ਬ੍ਰੈਡਲ ਬਣਾਈ ਸੀ। ਇਹ ਜੰਮੀਆਂ ਹੋਈਆਂ ਬ੍ਰੈਡਾਂ ਜਿਹੜੀਆਂ ਯੂਜ਼ਲੈਸ ਆ। ਅਸੀਂ ਆ ਰਹੇ ਹਾਂ ਜੀ ਗਲੂਟਨ ਫ੍ਰੀ ਚਿਕਨ ਦੇ ਸਲਾਈਸਿਸ ਅਤੇ ਗਲੂਟਨ ਫ੍ਰੀ ਬ੍ਰੈਡ ਮਿਲ ਗਈ ਹੈ ਸਾਨੂੰ। ਅਸੀਂ ਆਏ ਸੀਗੇ ਪ੍ਰਵੀਗੋ ਗਲੂਟਨ ਫ੍ਰੀ ਚੀਜ਼ਾਂ ਲੱਭਣ ਜੋ ਹੈਲਥੀ ਆ। ਅਲਟਰਨੇਟ ਬਰਗਰਸ ਪਏ ਆ ਅਤੇ ਵੈਜ ਨੇ ਸਟਾਈਲ। ਥੋੜ੍ਹਾ ਜਿਹਾ ਮਹਿੰਗਾ ਪਰ ਸਾਨੂੰ ਗੁੱਡ ਚੀਜ਼ ਮਿਲ ਜਾਂਦੀ ਆ। ਸਾਡਾ ਟਾਰਗੇਟ ਚੱਲਣ ਡਿਆ ਗਲੂਟਨ ਫ੍ਰੀ ਚੀਜ਼ਾਂ ਲੱਭਣ ਲਈ। ਹੈਪੀ ਲੋਹੜੀ ਸਾਰਿਆਂ ਨੂੰ ਵੀ ਲੇਟ। ਅਸੀਂ ਗਲੂਟਨ ਫ੍ਰੀ ਬਿਸਕੁਟ ਲੱਭ ਰਹੇ ਹਾਂ ਓਰੀਓ ਦੇ ਜੋ ਮਿਲ ਜਾਣ। ਸੁਣਿਆ ਅਸੀਂ ਗੂਗਲ 'ਤੇ ਥੋੜ੍ਹੀ ਦੇਖੀ ਰਿਸਰਚ ਕੀਤੀ ਹੈ। ਸਾਨੂੰ ਲੱਗਾ ਹੋਇਆ ਕਿ ਗਲੂਟਨ ਫ੍ਰੀ ਬਿਸਕੁਟ ਮਿਲਦੇ ਆ। ਲੈਟਸ ਫਾਈਂਡ ਆਊਟ। ਸਾਨੂੰ ਉਮੀਦ ਹੈਗੀ ਤੇ ਮਿਲ ਜਾਣਗੇ। ਹਾਂ ਕੋਈ ਬਿਸਕੁਟ ਮਿਲ ਸਕਦੇ ਆ। ਡੈਫੀਨੇਟਲੀ ਮਿਲ ਜੂਗੇ। ਯਾ ਮੇਕ ਸ਼ੋਰ ਉਹ ਸਵੀਟ ਨਾ ਹੋਣ ਜ਼ਿਆਦਾ, ਤੁਹਾਡੇ ਲਈ ਹੈਲਥੀ ਹੋਣ। ਸੋ ਅਦਰਵਾਈਜ਼ ਕੋਈ ਫਾਇਦਾ ਨਹੀਂ ਹੈਗਾ ਲੈਣ ਦਾ। ਚਲੋ ਘੁੰਮਦੇ ਦੇਖਦੇ ਆ। ਤੁਹਾਨੂੰ ਕਿਹੜੇ ਪ੍ਰੋਡਕਟਸ ਮਿਲ ਗਏ ਆ? ਸਾਨੂੰ ਚਿਕਨ ਮਿਲ ਚੁੱਕਾ, ਬ੍ਰੈਡ ਮਿਲ ਚੁੱਕੀ ਆ। ਓਕੇ ਹੁਣ ਤੁਸੀਂ ਕੀ ਫਾਈਂਡ ਕਰਦੇ ਆ? ਅਸੀਂ ਕੋਈ ਵੀ ਚੀਜ਼ ਜਿਹੜੀ ਗਲੂਟਨ ਫ੍ਰੀ ਹੋਵੇ ਨਾ। ਇਹ ਸੈਂਸ ਗਲੂਟਨ ਕਹਿੰਦੇ ਫ੍ਰੈਂਚ ਵਿੱਚ। ਗਲੂਟਨ ਫ੍ਰੀ ਤੇ ਆਏ ਆ। ਕਾਫੀ ਵੀ ਇੱਥੇ ਹੈਗੀ। ਆਪਣੀ ਕਾਫੀ ਲੈਣੀ ਟਿਮ ਹੋਟਲ ਦੀ, ਸਟਾਰਬਕਸ ਦੀ, ਸਾਰਾ ਕੁਝ ਅਵੇਲੇਬਲ ਆ। ਐਕਸਪਲੋਰ ਕਰੋ, ਘਰੋਂ ਬਾਹਰ ਨਿਕਲੋ, ਘੁੰਮੋ ਫਿਰੋ। ਅਗਰ ਤੁਸੀਂ ਕੈਨੇਡਾ ਸਰ ਬਹਿਣਾ ਜਾਂ ਚੰਗੀ ਗੱਲ ਨਹੀਂ, ਘੁੰਮੋ ਫਿਰੋ ਦੇਖੋ। ਇੱਥੇ ਫੁੱਲ ਬੀਨਸ ਵੀ ਮਿਲਦੇ ਆ। ਤੁਸੀਂ ਘਰ ਗ੍ਰਾਈਂਡ ਕਰ ਸਕਦੇ ਕਾਫੀ ਨੂੰ ਸਾਰਾ ਕੁਛ। ਇਹ ਵੀ ਹੈਲਥੀ ਅਲਟਰਨੇਟਿਵ ਆ ਚਾਹ ਦਾ। ਅੱਛਾ ਜੀ। ਚਾਹ ਦੀ ਛੱਡਣਾ ਚਾਹੁੰਦੇ ਆ ਤੁਸੀਂ ਕਾਫੀ ਵੀ ਲੈ ਸਕਦੇ ਆ। ਓਕੇ ਥੋੜੀ ਸਟਰੋਂਗ ਆ ਪਰ ਸਾਡੇ ਲਈ ਵਧੀਆ ਚੀਜ਼ ਆ। ਇਫੈਕਟਿਵ ਜਾਨੀ ਕਿ ਹੈ ਨਾ। ਜੇ ਤੁਸੀਂ ਕੈਨੇਡਾ ਆ ਮੇਪਲ ਸਿਰਪ ਜ਼ਰੂਰ ਟਰਾਈ ਕਰੋ। ਇਹਦੀ ਸਪੈਸ਼ਲਿਟੀ ਆ। ਕਿਊਬਿਕ ਵਿੱਚ ਸਭ ਤੋਂ ਜ਼ਿਆਦਾ ਮੇਪਲ ਸਿਰਪ ਹੁੰਦਾ ਕੈਨੇਡਾ ਦਾ। ਕਿਉਂਕਿ ਕਿਊਬਿਕ ਵਿੱਚ ਜ਼ਿਆਦਾ ਮੇਪਲ ਟਰੀਜ਼ ਹੈ ਨਾ। ਹਾਂ ਮੇਪਲ ਸਿਰਪ ਸਭ ਤੋਂ ਜ਼ਿਆਦਾ 70 to 80% ਕਿਊਬਿਕ ਵਿੱਚ ਆ। ਅੱਛਾ ਹਾਂਜੀ ਟਰਾਈ ਕਰੋ ਜ਼ਰੂਰ। ਚੱਲਦੇ ਅੱਗੇ। ਜੇ ਤੁਸੀਂ ਓਟ ਮੀਲ ਲਾਈਕ ਕਰਦੇ ਆ, ਅਪੋਇਕਟ ਤੇ ਓਟ ਮੀਲ ਬੈਸਟ ਆ। ਇਹ ਥੋੜ੍ਹੇ ਮਹਿੰਗੇ ਆ, ਇਹ ਥੋੜ੍ਹੇ ਹੈਲਥੀ ਅਲਟਰਨੇਟਿਵ ਆ। ਜੇ ਤੁਸੀਂ ਪਲੇਨ ਲਓਗੇ ਹੋਰ ਵੀ ਬੈਟਰ ਹੈ ਇਹਨਾਂ ਤੋਂ। ਆਹ ਵਾਲੇ ਪਲੇਨ ਆ, ਇਹਨਾਂ 'ਚ ਕੁਝ ਨਹੀਂ ਹੁੰਦਾ, ਤੁਸੀਂ ਆਪ ਪਾਉਣਾ ਸਾਰਾ ਕੁਝ। ਇਹ ਐਂਡੀ ਟਰਾਈ ਕਰੋ। ਅਤੇ ਪੀਨਟ ਬਟਰ ਵੀ ਪਿਆ ਆ। ਮੇਕ ਸ਼ੋਰ ਤੁਸੀਂ ਉਹੀ ਪੀਨਟ ਬਟਰ ਲੈਣਾ, ਸ਼ੂਗਰ ਘੱਟ ਆ। ਅਤੇ ਅਲੱਗ ਅਲੱਗ ਤਰ੍ਹਾਂ ਦੀ ਆਈਸਕ੍ਰੀਮ ਆ, ਪਰ ਤੁਹਾਨੂੰ ਅਲਟਰਨੇਟਿਵ ਇਹਦਾ ਔਖਾ ਹੀ ਮਿਲਣਾ ਆ। ਹੈਲਥੀ ਨਹੀਂ ਕੋਈ ਹੈਗੀ। ਸਾਡਾ ਮਿਸ਼ਨ ਕੰਪਲੀਟ ਹੋ ਗਿਆ ਹੈ। ਸਾਨੂੰ ਗਲੂਟਨ ਫ੍ਰੀ ਚੀਜ਼ਾਂ ਮਿਲ ਗਈਆਂ ਜਿਹੜੀਆਂ ਲੈਣਾ ਆਈ ਸੀ ਪ੍ਰਵੀਗੋ 'ਚ।
We are very happy now. We go home. Yeah. ਦੇਖੋ ਥੋੜ੍ਹਾ ਇਗਲੂ ਹਾਊਸ ਤੇ ਸਾਡਾ ਚੱਲਦੇ ਹੁਣ ਘਰ ਨੂੰ। ਠੰਡ ਬਹੁਤ ਹੋ ਚੁੱਕੀ ਆ, 2 ਦਿਨ ਦਾ ਸਨੋ ਸਟਾਰਮ ਦੱਸਿਆ ਆ। ਅੱਜ ਪਹਿਲਾਂ ਦਿਨ ਆ, ਹਲੇ ਥੋੜ੍ਹੇ ਘੰਟੇ ਹੋਏ ਆ। ਚੱਲਦੇ ਆ ਘਰੇ। ਥੈਂਕ ਯੂ ਤੁਹਾਡਾ ਬਹੁਤ ਬਹੁਤ ਦੇਖਣ ਲਈ। ਤੁਹਾਨੂੰ ਵੀ ਕੋਈ ਗਲੂਟਨ ਫ੍ਰੀ ਅਲਟਰਨੇਟਿਵ ਮਿਲਦਾ ਜ਼ਰੂਰ ਟਰਾਈ ਕਰੋ। ਵੈਰੀ ਹੈਲਥੀ ਆ ਤੁਹਾਡੇ ਲਈ, ਫੈਟ ਨਹੀਂ ਬਣੂਗੀ ਤੁਹਾਨੂੰ ਵੇਟ ਲੂਜ਼ ਕਰਨਾ ਕੁਝ ਵੀ ਹੈ। ਤੁਹਾਨੂੰ ਕੋਈ ਗਲੂਟਨ ਪਚਦਾ ਨਹੀਂ ਹੈਗਾ, ਫੇਰ ਵੀ ਵਧੀਆ ਆ, ਬਹੁਤ ਵਧੀਆ ਚੀਜ਼ ਆ। ਸਹੀ ਗੱਲ ਚਲੋ ਆ। ਮਿਲਦੇ ਆ ਫਿਰ। ਓਕੇ ਜੀ।